हेलो वेलकम बैक गाइस ऑन माय YouTube चैनल इट्स फ्लाइंग जट नो फ्लाइंग जट दी मेन मैन ਇਹ ਨੇਮ ਚੇਂਜ ਕਰਤਾ ਸੀ ਮੈਂ ਚੈਨਲ ਦਾ ਤੇ ਅੱਜ ਨਵੇਂ ਦਿਨ ਦੀ ਸ਼ੁਰੂਆਤ ਹੋਈ ਆ ਤੇ ਮੌਸਮ ਮਾੜਾ ਜਿਹਾ ਮੀਂਹ ਵਾਲਾਗਾ ਇੱਥੇ ਦੇਖਦੇ ਆ ਕੰਮਕਾਰ ਜੇ ਨਿਬੇੜਦੇ ਆ ਜਿਹੜੇ ਹੈਗੇ ਨੇ ਅੱਜ ਬਾਕੀ ਫਿਰ ਸ਼ਾਮ ਤੱਕ ਪਿੰਡਾਂ ਨੂੰ ਹੋਣੇ ਹੈਗਾ ਤੇ ਬਾਕੀ ਦੋ ਚਾਰ ਮੁੰਡੇ ਹੋਰ ਆਉਂਦੇ ਨੇਗੇ ਉਹਨਾਂ ਨੂੰ ਵੀ ਮਿਲ ਕੇ ਜਾਣਾ ਫੇਰ ਪਿੰਡਾਂ ਨੂੰ ਜਾਵਾਂਗੇ ਬਣਾਵਾਂਗੇ ਵੀਡੀਓ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਬਣੇ ਰਹੋ ਵੀਡੀਓ 'ਚ ਵੱਡੇ ਵਲੌਗਰ ਓਕੇ ਬਾਏ गल तो है यह जे वे चंडीगढ़ गड्डी चलाने स्वाद आ जाता कोई बत्ती नहीं हैगी यह जे वे चलती मोस्टली बंद होंगे चलदियां बट बहुत घट मेन चौंक वाली मेन चलदी होंगे ट्रैफिक भी बहुत घट आती है सराह कम नहीं आ जमा बाकी अज बस काम की टेंशन है जोड़े काम आए हुए हैं ना वो काम हो जाए टाइम सिर तो जे अज शाम तक पिंड में हो जाए ना तो बहुत वधिया तो कल किते होर जाना गा जे अज लेट हो गए तो कल वाला भी काम खराब हो जाना सारा जो कल वाला काम खराब हो गया तो बहुत ज्यादा बिजनेस घाटा पै जाना अपन मजाक करदा वैसे औखा हो जाना जे मैं अज लेट होया घरे जांदा जांदा कल मैं किते होर जाना इस करके देखते हैं कहते नहीं भी अगे लग जाने 2-4 घंटे इत्थे काम ते देखते हैं काम रब दे हत्था जिन्ना ਤੇ ਫਾਈਨਲੀ ਜਿਹੜੇ ਕੰਮ ਆਏ ਸੀਗੇ ਇਹ ਹੋ ਗਿਆ ਆਪਾਂ ਕਹਿ ਸਕਦੇ ਹਾਂ ਵੀ ਹੋ ਗਿਆ ਅੱਧਾ ਹੋ ਗਿਆ ਅਰਾਊਂਡ ਅੱਧਾ ਰਹਿ ਗਿਆ ਅੱਧਾ 4 ਵਜੇ ਆਉਣਾ ਦੁਬਾਰੇ ਪਹਿਲਾਂ ਫੁੱਲਾਂ ਜਾਂ ਚੱਕਣਾ ਜਿਹੜੀਆਂ ਹੈਗੀਆਂ ਨੇ ਉਹਨਾਂ ਨੇ ਦਿੱਤੀਆਂ ਸੀਗੀਆਂ ਤੇ ਸਰਕਾਰੀ ਕੰਮ ਦੇ ਟਾਈਮ ਤਾਂ ਲੱਗ ਜਾਂਦਾ ਇੱਕ ਲਾਈਨ ਵੀ ਬਾਹਲੀ ਵੱਡੀ ਸੀਗੀ ਮਸਾਂ ਵਾਰੀ ਆਈ ਆ ਤੇ ਹੋ ਗਿਆ ਵਧੀਆ ਹੋ ਗਿਆ ਚੱਲ ਟਾਈਮ ਦੇ ਨਾਲ ਕੰਮ ਨਿਬੜ ਗਿਆ ਬਸ ਹੁਣ ਇਕੱਲੇ ਕਾਗਜ਼ ਫੜ ਕੇ ਲੈ ਕੇ ਜਾਣੇ ਨੇ ਜਿਹਦੇ ਹੈਗੇ ਨੇ ਉਹਨੂੰ ਪੜਾਉਂਦੇ ਨੇ ਤੇ ਬਸ ਕੀ ਹੁਣ ਜਾਣੇ ਪੂਰਵਾ ਚ बोर हो गए थे यार उत्ते लैन वाली वड्डी सी टाइम वाला लग गया तो हम खाने पीने ते बस सुखना झील देखते हैं जब सुखना झील जाने आगे जा 2 काम होर ने वो भी पहला कर देने फिर शाम को वेले होके पिंडा निकल जाएंगे जरूरी है कहते चलान तो कराना ही पैना हम जो मैं क्लिप जा नहीं पाया अपना तो कटाना ही पैना है पुलिस ने घेर लिया तो मुंडे का चलान पै गया तेज तूज हो गड्डी पता नहीं साढ़े आने तो पहला नहीं कढ़ा रखे जिद्दे जदा ही चलता जी पर साढ़े होंगे तो देखते हैं कटाना ही पैना फिर 500 गया लगभग वो कि होगा चल आप बचे हुए हैं शुक्र है दादे का मोटे कहते बाबे आ गए थे पूर्वा च माड़ा माड़ा मीह वधिया पै गया ठंडा ठंडा जहा मौसम हो गया वधिया बट धुप निकल आई कोई चक्कर नहीं इत्थे बैठा है जेड़ा बंदे नूं मिलना सीगा पहली आया पिया वाह बई वाह कमाल हो गया पहली बार वेट नहीं कराई बंदे ने बाणिया ने बब्बे सारा दिन हो जी चार्जर दी बिजनेस बड़े ना ना गड्डी च गाने लाउंदा भी बैटरी मुक जू लोकेशन की बैटरी खा जाता कहते सही गल है गल्ला नहीं छड्डदा हुंदा इत्थे आके भी पै गया गोल्डी गल्ले ते ऐ नहीं पता ये खाता लिखन लग जिन्हां दा बई आधार तो नहीं पै रही उरे किसी दिन सब तो आधार चो सब तो 3 हांजी लाला जी किधर साडे के कित्थे जे ने मैं आके पूछे भी आधार सब तो वध किदी पैंदी गोल्डी ते ना आऊगा की कह लेंगे तेनू ਆਪਾਂ ਵੀ ਕੋਈ ਕਾਰਡ ਦੁਬਾਰੇ ਲਾ ਰਹੇ ਹਾਂ ਭੈਣ ਜੋ ਵੱਡੇ ਫਲਾਈਟਾਂ ਚਲਾਵਾਂਗੇ ਹੋਮਲੈਂਡ ਜ਼ਿਲ੍ਹਾ ਛੱਡਾਂਗੇ ਆਪਾਂ ਕੋਲ ਨਹੀਂ ਟੈਨਸ਼ਨ ਨਹੀਂ ਹੈ ਮੈਂ ਅਜੇ ਲਾਈਵ ਨਹੀਂ ਚੱਲਦੀ ਨਹੀਂ ਫੋਟੋ ਤਗੜੀ ਦੀ ਸਾਰੀ ਮੜੀਰ ਦੇ ਫੁਲਾਏ ਹੋਏ ਨੇ ਜਗਾੜ ਲਾਏ ਹੋਏ ਨੇ ਇੱਥੇ ਦੇਖ ਲੈ ਗੱਡੀਆਂ ਮਾਰਿਆਂ ਦੇ ਤਗੜੀਆਂ ਗੱਡੀਆਂ ਜੋ ਸਾਰੀਆਂ ਦਾ ਇੱਥੇ की शाह है पंद्रह इलैक्ट्रिक हमारी है ते पानी कटदी है ਆਪਾਂ ਵੀ ਔਖੇ ਹੋ ਜਾਂਦੇ ਸੀ ਉੱਥੇ ਟੀਟੀ ਕਰ ਗਲਾਸਾਂ 'ਚ ਪੈ ਜਾਂਦੇ ਸੀਗਾ ਵਧੀਆ ਕੰਮ ਕਿੰਨੇ ਦਾ ਲਿਆ ਸੀ ਬਾਬੇ ਸਿਸਟਮ ਇਹ ਬਾਹਰ ਵੀ ਆਇਆ ਓ ਮਾਈ ਗॉड
ਵਧੀਆ ਕੰਮ ਜਮੀ ਸਰਾ ਲੱਗਿਆ ਕਹਿੰਦੇ ਆਲੂ ਵਾਲੇ ਛਕਣੇ ਨੌਜਵਾਨਾਂ ਦੇ ਆਲੂ ਵਾਲੇ ਪਾਵੇ ਮੱਖਣੀ ਨਹੀਂ ਲੈਂਦਾ ਗੋਲੀਆਂ ਦੇ ਕਿਉਂ ਮੱਖਣੀ ਜਾਣੀ ਲੈਂਦਾ ਸਰੀਰ ਪਹਿਲੇ ਬਹੁਤ ਹੁੰਦਾ ਓਹ ਮਾਈ ਗॉड ਓਕੇ ਗੱਡੀ ਦਾ ਨੰਬਰ ਦੇਖੋ 1984 ਸਕੌਡਾ ਦਾ ਨੰਬਰ ਜਦੋਂ ਆਪਾਂ 4 ਬੋਲਾਂਗੇ 1984 ਕਿਸਮਤ ਨਾਲ ਹੀ ਮਿਲਦੇ ਨੇ ਹਜੇ ਨੰਬਰ ਜੀ ਹਨਾ ਹੁਣ ਤਾਂ ਨਹੀਂ ਮਿਲਦੇ ਕਿ ਨਹੀਂ ਮਿਲ ਜਾਣਗੇ ਆਹ ਉਹ ਤਾਂ ਫਿਰ ਨੰਬਰ ਮਿਲ ਜਾਂਦਾ ਤਾਂ ਪਹਿਲਾਂ ਪਰਚੀ ਲੈ ਲੈ ਜਿਹੜਾ ਮੂਰੇ ਦਾ ਪਰਮਾ ਦੂਜਾ ਲੈ ਜੇ ਇਹ ਨੰਬਰ ਨਹੀਂ ਮਿਲ ਜਾਣਗੇ ਵਧੀਆ ਨੰਬਰ ਮਿਲਿਆ 1984 ਘਣਾ ਮੈਨੂੰ ਡਰਨਾ ਨਹੀਂ ਹੈਗਾ ਕੋਈ ਨਹੀਂ ਵੱਡਾ ਛੋਟਾ ਪਰੌਂਠਾ ਤਾਂ ਕੋਈ ਨਹੀਂ ਨਾ ਗਿਆ ਸਮਝ ਤੂੰ ਅੰਦਰ ਕਹਿੰਦੇ ਪੂਰਵਜ ਨਵੀਂ ਥਾਂ ਲੱਭੀ ਹੈ ਗੱਡੀ ਧੋਣ ਦੀ ਬਰੀਜ ਗੱਡੀ ਬਾਹਲੀ ਖਰਾਬ ਹੋਈ ਪਈ ਸੀ ਗੱਡੀ ਨੂੰ ਪਤਾ ਕਹਿੰਦੇ ਇੱਥੇ ਬਸ ਕਿਸੇ ਹੋਰ ਨੂੰ ਪਤਾ ਹੀ ਨਹੀਂ ਸਾਰੇ ਪੂਰਵਜ ਫਿਲਮ ਦੀ ਸ਼ੂਟਿੰਗ ਕਰਾ ਦਿਆ ਕਰੋ ਦੇਖੋ ਬਾਬੇ ਸਿਕੰਦਰ ਦੀ ਸ਼ੂਟਿੰਗ ਇੱਥੇ ਤਾਂ ਹੋਈ ਸੀਗੀ ਇੱਥੇ ਹੋਈ ਸੀਗੀ ਸਿਕੰਦਰ 2 ਅੱਛਾ ਜੀ ਜਿਹੜਾ ਫਾਈਟਿੰਗ ਸੀਨ ਨੇ ਸਾਰੇ ਇੱਥੇ ਸ਼ੂਟ ਹੋਏ ਅੱਛਾ ਜੀ ਦੇਖੋ ਬਾਬੇ ਫਿਲਮਾਂ ਦੀ ਸ਼ੂਟਿੰਗ ਕਰਨ ਵਾਸਤੇ ਬੈਸਟ ਪਲੇਸ ਆ ਸਰਾਗਾ ਮਾਹੌਲ ਨਾ ਲੈਟਾਂ ਲੂਟਾਂ ਵੀ ਜਿਵੇਂ ਸਾਰਾ ਕੁਝ ਕਹਿੰਦਾ ਹੈਗਾ ਬਹੁਤ ਸੋਹਣਾ ਨਹੀਂ ਪਤਾ ਚੱਲ ਵੀ ਰਹੀ ਹੋਈ ਸ਼ੂਟਿੰਗ ਕਰਦੇ ਕਰਦੇ ਆਹੋ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਹੈਗੀ ਲੋਕੇਸ਼ਨ ਸਦਾਉਂਦੀ ਹੈ ਥੋੜੀ ਜਿਹੀ ਪਹਿਲੀ ਵਾਰੀ ਫੋਟੋ ਤੋਂ ਚਲੇ ਗਿਆ ਜੀ ਨਾ ਹਾਂ ਆਪੇ ਉੱਥੇ ਦੀ ਗੱਲ ਇਹ ਚੋਰੀ ਵੀ ਕਹਿੰਦੇ ਕਰਨੀ ਚਾਹੀਦੀ ਥੋੜੀ ਮੋਟੀ ਕਹਿੰਦੇ ਅਸਰਾ ਕੰਮ ਆ ਬਾਬੇ ਹੋਏ ਤਾਂ ਬਹੁਤ ਦਿਨ ਹੋ ਗਏ ਕਾਲ ਕਰੀ ਜਾਂਦੇ ਸੀਗੇ ਕੋਈ ਨਹੀਂ ਤੈਨੂੰ ਪੇਮੈਂਟ ਪੂਰੀ ਕਰਾਂਗੇ ਗੋਲਡੀ ਤੂੰ ਇਹੋ ਜਿਹੀ ਨਹੀਂ ਗੱਲ ਕਰਨੀ ਗੱਲ ਬਣਾ ਦੇ ਗੱਡੀ ਦੀ ਸੱਤ ਨੂੰ ਤਾਂ ਮਾਰ ਮੂਰਲਾ ਸਕਰੀਨ ਹਿਸਾਬ ਕਰ ਮੂਰੇ ਬੜਾ ਔਖਾ ਪਿਆ ਰਾਤ ਨੂੰ ਮੈਂ ਦੇਣਾ ਰਾਤ ਨੂੰ ਉਹ ਚੰਗਾ ਬਾਲੇ ਦਿਨ ਹੋ ਗਏ ਮੈਨੂੰ ਕਾਲ ਕਰੀ ਜਾਂਦੇ ਨੂੰ ਗੱਡੀ ਅੱਜ ਧੋਣਿਆ ਅੱਜ ਮੈਂ ਇਹਨੇ ਉਹੀ ਕਹਿਤਾ ਕਹਿੰਦਾ ਗੱਡੀ ਨਾ ਧੋਈਏ ਮੈਂ ਕਿਹਾ ਚੱਲ ਮੈਨੂੰ ਅਸੀਂ ਕਿਤੇ ਚੱਲ ਵਰਕਸ਼ਾਪ ਤੇ ਧੋਵਾਂਗੇ ਮੈਂ ਕਿਹਾ ਪੈਸੇ ਲੱਗਣਗੇ ਛੱਡ ਇਹ ਕਹਿੰਦਾ ਆਪਣੇ ਕੋਲ ਇੱਕ ਖੂਫੀਆ ਤਰੀਕਾ ਹੈ ਪੂਰਵਜ ਕਿਸੇ ਨੂੰ ਪਤਾ ਨਹੀਂ ਇੱਥੇ ਵੈਸੇ ਸੀਵਰੇਜ ਵਾਲੀ ਆ ਇਹ ਮਤਲਬ ਸੀਵਰੇਜ ਵਾਲੀ ਨਹੀਂ ਮੋਟਰ ਦੀ ਪਾਈਪ ਆਏ ਤਾਂ ਨੂੰ ਜਾਂਦਾ ਪਾਣੀ ਬਟ ਇਹਦਾ ਗੇਟ ਵਾਲ ਖੋਲ ਕੇ ਇੱਥੋਂ 3-4 ਜਾਣੇ ਧੋਂਦੇ ਨਹੀਂ ਕਹਿੰਦਾ ਗੱਡੀ ਰੋਜ਼ ਇੱਥੇ ਮੇਰੇ ਕਹਿਲਾ ਬਾਬੇ ਉਹਦਾ ਇਕੱਲੇ ਜਾਣ ਦਾ ਡਰ ਲੱਗਦਾ ਪੈਂਦਾ ਇੱਥੇ ਇਹ ਸਾਰੀਆਂ ਰੇਂਜ ਰੋਵਰਾਂ ਫਾਇਦਾ ਲੈ ਜਾ ਰਿਹਾ ਹੈ ਉਹਦੇ ਕਹਣਾ ਫਰੀ ਦੇ ਪਾਣੀ ਦਾ ਨਹੀਂ 500-600 ਰੁਪਏ ਪੈਂਦਾ ਇੱਥੇ ਬਚ ਗਿਆ ਚੱਲ ਗੋਲਡੀ ਆ ਛਕ ਲਾਂਗੇ ਉਹੀ ਆਪਾਂ ਹੱਥ ਨੇ ਬਸ ਬਾਬੇ ਬਸ ਆ ਜਾ 1984 ਟੱਕਰ ਗਈਆਂ ਕਿ ਆ ਜਾਂਦੀ XUV 1984 ਆ ਜਾ ਤਗੜੇ ਸਿੰਘ ਜਥੇਬੰਦੀਆਂ ਹੈਗਾ ਬੰਦਾ ਪੂਰਾ ਤਗੜਾ ਸਿੰਘ ਸਰਦਾਰ ਹੈ ਇਹ ਆ ਗਈ ਗੁਰਦੁਆਰਾ ਅੰਬ ਸਾਹਿਬ ਬਹੁਤ ਸੱਚੇ ਪਾਤਸ਼ਾਹ ਬਹੁਤ ਵੱਡਾ ਗੁਰਦੁਆਰਾ ਹੈਲੋ ਤੇ ਇਹ ਸੀ ਅੱਜ ਦਾ ਵਲੌਗ ਜੀ ਤੇ ਨਾ ਜੇ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਗਾਹਾਂ ਵਾਲਾ ਵਲੌਗ ਮੈਂ ਅੱਡ ਬਣਾਉਂਗਾ ਥੋੜਾ ਜਿਹਾ ਬਾਹਲਾ ਵੱਡਾ ਪਾਉਂਦਾ ਸੀ ਮੈਂ 6 ਮਿੰਟਾਂ ਦਾ ਲੋਟ ਆ ਤੇ ਜੇ ਵਧੀਆ ਲੱਗੇ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਓਕੇ ਬਾਈ ਮਿਲਦੇ ਨੈਕਸਟ ਵਲੌਗ ਚ ਟਿਲ ਦੈਨ ਬਾਏ ਬਾਏ